ਜ਼ਿਲ੍ਹਾ ਗੁਰਦਾਸਪੁਰ ਦੇ ਥਾਣਾ ਕਾਨੂੰਵਾਲ ਦੇ ਪਿੰਡ ਪਟਿਆ ਵਿੱਚ ਇੱਕ ਦਿਲ ਦਹਿਲਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਪਿਤਾ ਨੇ ਆਪਣੇ 6 ਸਾਲ ਦੀ ਬੱਚੀ ਨੂੰ ਇਸ ਕਰਕੇ ਨਹਿਰ ਦੇ ਵਿੱਚ ਸੁੱਟ ਦਿੱਤਾ ਕਿਉਂਕਿ ਬੱਚੀ ਚੁੱਪ ਨਹੀਂ ਸੀ ਹੋ ਰਹੀ। ਪਤਨੀ ਨਾਰਾਜ਼ ਹੋ ਕੇ ਪੇਕੇ ਚਲੀ ਗਈ ਸੀ। ਘਰ ਵਿੱਚ 3 ਬੇਟੀਆਂ ਨੇ, ਪਰ ਸਭ ਤੋਂ ਛੋਟੀ ਬੱਚੀ ਆਪਣੇ ਪੱਥਰ ਦਿਲ ਬਾਪ ਦੀ ਕਰੂਰਤਾ ਦਾ ਸ਼ਿਕਾਰ ਬਣ ਗਈ ਹੈ। ਪੁਲਿਸ ਦੀ ਪਕੜ ਵਿੱਚ ਆਏ ਮਾਸੂਮ ਬੱਚੀ ਦੇ ਕਾਤਲ ਨੇ ਆਪਣਾ ਗੁਨਾਹ ਕਬੂਲ ਕਰ ਲਿਆ ਹੈ। ਪਿੰਡ ਤੁਗਲਵਾਲ ਦੇ ਕੋਚ ਸਰਚ ਆਪਰੇਸ਼ਨ ਦੌਰਾਨ ਪੁਲਿਸ ਨੂੰ ਬੱਚੀ ਦੀ ਲਾਸ਼ ਤੈਰਦੀ ਹੋਈ ਵੇਖੀ ਤਾਂ ਗੋਤਾਖਰਾਂ ਦੀ ਮਦਦ ਦੇ ਨਾਲ ਬੱਚੀ ਦੀ ਲਾਸ਼ ਨੂੰ ਬਰਾਮਦ ਵੀ ਕਰ ਲਿਆ ਗਿਆ। ਇਹਨੂੰ ਰਾਤ ਉਹਨੇ ਵਿੱਚ 9-10 ਵਜੇ ਕੁਛ ਉਹਨੇ ਦਾਰੂ ਪੀਤੀ ਸੀ, ਉਹਦੇ ਘਰਦਿਆਂ ਦੱਸਿਆ ਇਹਨੂੰ ਲਾਇਆ ਘਰੋਂ, ਅਤੇ ਉਹਦਾ ਭਰਾ ਵੀ ਕਹਿੰਦੇ ਪਿੱਛੇ ਆਇਆ, ਉਹਦੇ ਕਹਿੰਦਾ ਵੀ ਪਰ ਇਹਨੇ ਮੇਰੇ ਤੋਂ ਪਹਿਲਾਂ ਸੁੱਟ ਦਿੱਤੀ ਸੀ ਅਤੇ ਇਹ ਮੈਨੂੰ ਕਹਿੰਦਾ ਮੈਂ ਸੁੱਟਤੀ ਅਤੇ ਭੱਜ ਗਿਆ। ਅਤੇ ਹੁਣ ਇਹਦੇ ਸੰਬੰਧ ਦੇ ਵਿੱਚ ਪਹਿਲਾਂ ਹੀ ਆਲਰੇਡੀ ਜਿਹੜੀ FIR ਦਰਜ ਹੋ ਚੁੱਕੀ ਆ ਉਸ ਦੇ ਪਿਤਾ ਦੇ ਬਰਾਬਰ ਦੇ ਵਿਰੁੱਧ, ਅਤੇ ਹੁਣ ਜਿਹੜੀ ਅਗਲੀ ਕਾਰਵਾਈ ਜਿਹੜੀ ਆ ਉਹ ਕੰਪਲੀਟ।